میرے دوستو بیلیو تے بزرگو جی ایس سٹوڈیو دی طرفوں نظیر سلطانی سلام عرض کردا ہے داستان دل کور شہد دا آخری حصہ پیش کیتا جا رہا ہے اے داستان گا کے سنا رہے نے صادق بٹی تے ریکارڈ کردے نے لالا جی تے اس داستان دی فرمائش کردے نے رانا ابرار صاحب انڈیا ہریانہ تو اجیت کمبو لاہور تو شاہد محمود مظفر گڑھ تو اللہ رکھا راجپوت کالے والا چیما تو زکاو لا چیما تے پنڈ کالو کے تو کرامت مغل نے تے میرے دوستو آنے آ آج دی داستان والے دل خور شاید جدوں غلامہ پری دے باغ وچ جا اتری تے انہیں سوچیا غلامہ پری دے محل وچ کیویں داخل ہویا جائے رات پئی تے پریاں رنگ برنگے لباس پا کے محل وال جا رہی سن تے گلاں کر رہی سن اج ناچ گانے دی بڑی وڈی محفل ہوئے گی تے جتن والی پری نو غلامہ پری انعام تے تحفے دے وے گی دل خور شاید نے سوچیا پری بن کے محل وچ جایا جا سکدا ہے انہیں سبز پری دا پیس بدلیا تے پریاں دے چنڈ وچ رل کے محل دے اندر چلی گئی ناچ گانا شروع ہویا تے پہلی واری سبز پری دی آئی ٹولک دی تھاپ تے ڈانس ہویا دل خور شاید نے اتنا اچھا ڈانس کیتا کہ غلامہ پری نے اٹھ کے ایک قیمتی دوپٹا انہوں انعام دیتا او دے بعد لال پری نو ڈانس واسطے بلایا گیا تے صادق پٹی پیش کردا ہے لالا جی ریکارڈ کر دے لال پری اٹھ گامن لگی تے سونے ناچ بہاوے دل خور شاید کھاڑیوں بار بگیچے والو آوے ओ बहादुर फिर दी लड़की ते किसे तो मूल न डरदी टहलन लगी बिच बगीचे सैर फेरे कर दी केलिया दे बिच कार खलोती डिठी एक जनानी डिठी एक जनानी ओले ओ तमाशा वेखे परदे नाल सुहानी دل خور شاید سبز پری دے روپ وچ باغ وچ سیر پئی کردی سی انہیں ویکھیا کیلیاں دے باغ وچ ایک لڑکی کھڑی ہے جدوں دل خور شاید نے کول جا کے ویکھیا تے اے اوہی لڑکی نور جمال سی جنہیں شہزادے نو منتر پڑھ کے مکھی بنایا سی جنہوں دیو نال لے کے ایتھے آیا سی تے دیو لڑکی نو باغ وچ چھڈ کے آپ کھیل تماشا ویکھن چلا گیا سی دل خور شاید کول جا کے اودے نال ایک گل کردی ہے ओ केड़ी गल कर दिए साधक पट्टी पेश कर दे सबज परी नू बेशनादी कंपन लगी डर के कंपन लगी डर के दिल कर शायद कहना डर तू बात सली करके मैं भी तेरे जी जनानी नस्ल परी दी नहीं बैशजादी मेरे कोल डर के नसना जाई कौन कोई तू किथे वसे दसे की कत सारी दसे की कत सारी की करे तू किधरों आई ते अगे किधर तैयारी अगों दिता जवाब लड़की ते बाद शादी जाई अपने महलों नाल जो दे बेच को काफ दे आई दिल कर शायद कहे उस दे ताई ते दिठा की शजादा उस नू टूंडन आईया मैं ते करके करो रादा ਜਦੋਂ ਉਸ ਲੜਕੀ ਨੇ ਦਿਲ ਖੁਰ ਸ਼ਹਿਦ ਦੀ ਗੱਲ ਸੁਣੀ ਵੀ ਇਹ ਉਸ ਸ਼ਹਿਜ਼ਾਦੇ ਨੂੰ ਲੱਭਦੀ ਫਿਰਦੀ ਏ ਜਿਹਨੂੰ ਉਸ ਲੜਕੀ ਨੇ ਮੰਤਰ ਪੜ੍ਹ ਕੇ ਮੱਖੀ ਬਣਾਇਆ ਸੀ ਅਤੇ ਉਹ ਲੜਕੀ ਡੱਬੀ ਵਿੱਚੋਂ ਮੱਖੀ ਕੱਢ ਕੇ ਮੰਤਰ ਪੜ੍ਹ ਕੇ ਉਹਨੂੰ ਫਿਰ ਆਦਮ ਦਾ ਰੂਪ ਦਿੰਦੀ ਏ ਇਹ ਵੇਖ ਕੇ ਦਿਲ ਖੁਰ ਸ਼ਹਿਦ ਖੁਸ਼ ਹੋ ਜਾਂਦੀ ਏ ਅਤੇ ਸਾਧਕ ਪੱਟੀ ਪੇਸ਼ ਕਰਦਾ ਮੰਤਰ ਪੜ੍ਹ ਕੇ ਸ਼ਹਿਜ਼ਾਦੇ ਨੂੰ ਤੇ ਆਦਮ ਰੂਪ ਬਟਾਵੇ आदम रूप बटावे दिल कर शायद जदों दिठा ते बेच खुशी दे आवे छेती उठ के शहजादे नू ते लेंदी बेच कलावे
ਉਹ ਹੱਸੇ ਤੇ ਰੋਵੇ ਉਹਨੂੰ ਘਰ ਦਾ ਹਾਲ ਸੁਣਾਵੇ ਅਲਫ ਤੋਂ ਲੈ ਕੇ ਜੋ ਜੋ ਬੀਤੀ ਦਿਲ ਕਿਰ ਸ਼ਾਇਦ ਬਤਾਵੇ ਬੈਠੀ ਕੋਲ ਸ਼ਹਿਜ਼ਾਦੀ ਉੱਥੇ ਵਿੱਚੋਂ ਪਈ ਘਬਰਾਵੇ ਆਕੇ ਭੈਣਾ ਜੇ ਸ਼ਹਿਜ਼ਾਦਾ ਬਖਸ਼ੇ ਮੇਰੇ ਤਾਈ ਜੇ ਹੁੰਦਾ ਉਹ ਜੋ ਕਮੀਨਾ ਜਾਮਨ ਦਿੰਦਾ ਨਾਈ ਜੇ ਤੂੰ ਆਕੇ ਮੈਂ ਵੀ ਪਰੀਆਂ ਨਾਲ ਉਸ ਦੇ ਜਾਵਾਂ ਪਰੀ ਕਹਿੰਦੀ ਉਹ ਜਗ੍ਹਾ ਏ ਥੋੜੀ ਕਿੱਥੇ ਨਾਲ ਬਿਠਾਵਾਂ ਪਰੀ ਨੂਰ ਜਮਾਲ ਕਹਿਣ ਲੱਗੀ ਹੁਣ ਇੰਜ ਕਰੋ ਮੈਨੂੰ ਵੀ ਨਾਲ ਲੈ ਚੱਲੋ ਬਿਲਕੁਲ ਸ਼ਾਇਦ ਆਖਣ ਲੱਗੀ ਮੈਂ ਤੇ ਅੱਗੇ ਪਲੰਗ ਨਾਲ ਲਟਕ ਕੇ ਆਈ ਹਾਂ ਤੇ ਅਸੀਂ ਤਿੰਨ ਜਣੇ ਕਿਵੇਂ ਲਟਕ ਕੇ ਜਾਵਾਂਗੇ ਪਰੀ ਨੂਰ ਜਮਾਲ ਨੇ ਫਿਰ ਦਿਲ ਖੁਰਮ ਤੇ ਦਿਲ ਖੁਰਸ਼ੈਦ ਨੂੰ ਮੰਤਰ ਪੜ੍ਹ ਕੇ ਮੱਖੀ ਬਣਾ ਲਿਆ ਤੇ ਉਹਨਾਂ ਨੂੰ ਡੱਬੀ ਵਿੱਚ ਪਾ ਕੇ ਪਲੰਗ ਦੇ ਥੱਲੇ ਜਾ ਬੈਠੀ ਉਹ ਕਿਵੇਂ ਉੱਥੋਂ ਆਉਂਦੇ ਨੇ ਸਾਦਕ ਪੱਟੀ ਪੇਸ਼ ਕਰਦਾ ਨੂਰ ਜਮਾਲ ਵੀ ਸਬਜ ਪਰੀ ਨੂੰ ਮੰਤਰ ਪਈ ਸਹਾਵੇ ਮੰਤਰ ਪਈ ਸਹਾਵੇ ਉਹ ਦੋਵਾਂ ਨੂੰ ਮੰਤਰ ਪੜਾ ਕੇ ਤੇ ਮੱਖੀ ਸ਼ਕਲ ਬਣਾਵੇ ਡੱਬੀ ਦੇ ਵਿੱਚ ਪਾ ਦੋਵਾਂ ਨੂੰ ਤੇ ਹੇਠ ਪਲੰਗ ਬਹਿ ਜਾਵੇ ਜਦੋਂ ਪਲੰਗ ਉੱਡਣ ਲੱਗਾ ਤੇ ਨਾਲ ਸ਼ਹਿਜ਼ਾਦੀ ਆਵੇ ਦਿਲ ਕਿਰ ਸ਼ਾਇਦ ਬੜੀ ਖੁਸ਼ ਹੋਈ ਤੇ ਦੂਰ ਹੋਏ ਗਮ ਸਾਰੇ ਜਾ ਕੇ ਦੋਵਾਂ ਤਾਂ ਇਕੁੱਲ ਉਹ ਪਿਸ਼ਾਕ ਉਤਾਰੇ ਪੜ ਕੇ ਮੰਤਰ ਦੋਵਾਂ ਤਾਈ ਤੇ ਆਦਮ ਰੂਪ ਬਣਾਵੇ ਆਦਮ ਰੂਪ ਬਣਾਵੇ ਖੂਬ ਨੁਆਵੇ ਅਤਰ ਲਗਾਵੇ ਤੇ ਹੋਰ ਪਿਸ਼ਾਕ ਪੁਵਾਵੇ ਪਰੀ ਨੂਰ ਜਮਾਲ ਉਹਨਾਂ ਨੂੰ ਆਪਣੇ ਘਰ ਲਿਆ ਕੇ ਮੰਤਰ ਪੜ੍ਹ ਕੇ ਤੇ ਇਨਸਾਨੀ ਸ਼ਕਲ ਵਿੱਚ ਲਿਆਉਂਦੀ ਏ ਉਹਨਾਂ ਨੂੰ ਨੁਹਾ ਧੁਆ ਕੇ ਪਿਸ਼ਾਕ ਬਦਲਾਉਂਦੀ ਏ ਉਹਨਾਂ ਨੇ ਰਾਤ ਸਾਰੀ ਬੜੀ ਖੁਸ਼ੀ ਮਨਾਈ ਸਵੇਰ ਹੋਈ ਤੇ ਦਿਲ ਖੁਰਸ਼ੈਦ ਨੂਰ ਜਮਾਲ ਤੇ ਸ਼ਹਿਜ਼ਾਦਾ ਖੁਰਮ ਨੂੰ ਲੈ ਕੇ ਸ਼ਹਿਜ਼ਾਦਾ ਖੁਰਮ ਦੇ ਬਾਪ ਦੇ ਦਰਬਾਰ ਵਿੱਚ ਜਾਂਦੀ ਏ ਸਾਦਕ ਪੱਟੀ ਪੇਸ਼ ਕਰਦਾ ਹੈ ਫਜਰ ਹੋਈ ਤੇ ਉੱਠ ਸ਼ਹਿਜ਼ਾਦੀ ਤੇ ਸਾਦੇ ਦਰ ਤੇ ਆਈ ਨਾਲ ਮੁਹੱਬਤ ਆਕੇ ਆਕੇ ਅੱਲਾ ਆਸ ਪਚਾਈ ਸ਼ਹਿਜ਼ਾਦੇ ਨੂੰ ਕਹਿੰਦੀ ਹੁਣ ਮੈਂ ਤੇ ਆਪਣੇ ਘਰ ਨੂੰ ਜਾਣਾ ਦੇ ਇਜਾਜ਼ਤ ਜਲਦੀ ਮੈਨੂੰ ਡੱਕ ਨਾ ਜ਼ੋਰ ਤਗਾਣਾ ਸ਼ਾਹ ਕਹਿੰਦਾ ਜਾ ਮਰਜ਼ੀ ਤੇਰੀ ਮੇਰਾ ਜ਼ੋਰ ਨਾ ਕੋਈ ਮੇਰਾ ਜ਼ੋਰ ਨਾ ਕੋਈ ਜਾ ਵਤਨ ਨੂੰ ਜੇਕਰ ਤੇਰੀ ਨੀ ਪੱਕੀ ਨੀਅਤ ਹੋਈ ਆ ਨੂਰ ਜਮਾਲ ਸ਼ਹਿਜ਼ਾਦੀ ਜਸ ਲੈ ਕੇ ਆਪਣੇ ਘਰ ਨੂੰ ਜਾਣ ਲੱਗਦੀ ਏ ਜੋ ਹਰਾਮੀ ਆ ਜਾਂਦਾ ਹੈ ਜੋ ਕੀ ਆਉਂਦਾ ਸਾਦਕ ਪੱਟੀ ਪੇਸ਼ ਕਰਦਾ ਹੈ ਤੇ ਲਾਲਾ ਜੀ ਰਿਕਾਰਡ ਕਰਦੇ ਨੇ ਤੇ ਸ਼ਹਿਰ ਇੱਥੇ ਕੀ ਲਿਖਦਾ ਹੈ ਆਖੇ ਜੋ ਲਾਲ ਕਰਾਂਗਾ ਜੀ ਨਾ ਛੱਡਾਂ ਕੋਈ ਜੀ ਨਾ ਛੱਡਾਂ ਕੋਈ ਇਹ ਕਿਉਂ ਮੈਥੋਂ ਚੋਰੀ ਚੋਰੀ ਉੱਠ ਰਵਾਨਾ ਹੋਈ ਡਰ ਗਏ ਲੋਕੀ ਉਸਦੇ ਕੋਲੋਂ ਕੰਬਣ ਲੱਗੇ ਸਾਰੇ ਆਕੇ ਹੁਣ ਮੂਲ ਨਾ ਛੱਡੇ ਇੱਥੋਂ ਤੁਰ ਜੋ ਬਾਰੇ ਨੂਰ ਜਮਾਲ ਉੱਚੀ ਕਰ ਹੀਲਾ ਤੇ ਮੰਤਰ ਫੂਕ ਚਲਾਵੇ ਜਾਦੂ ਦੇ ਉਹ ਜ਼ੋਰ ਦੇ ਉੱਤੇ ਮੱਖੀ ਸ਼ਕਲ ਬਣਾਵੇ ਫੜ ਕੇ ਉਹਨੂੰ ਨਾਲ ਸ਼ਤਾਬੀ ਚੁੱਲ੍ਹੇ ਦੇ ਵਿੱਚ ਪਾਵੇ ਖੁਸ਼ ਹੋਈ ਉਹ ਮੈਲਾ ਅੰਦਰ ਅੱਲਾ ਦਰਦ ਗੁਵਾਵੇ ਦਿਲ ਕਿਰ ਸ਼ਾਇਦ ਮਿਲੀ ਏ ਜਾ ਕੇ ਤੇ ਆਪਣੇ ਪੈਰਾਂ ਪਾਈਆਂ
ਨਾ ਖੁਸ਼ੀ ਦੇ ਅਸੇ ਕਿਹੜੇ ਕਰਮ ਕੀਤਾ ਏ ਸਾਈਆ ਰਲ ਮਿਲ ਸਾਰੇ ਸ਼ਾਹ ਵਜ਼ੀਰਾਂ ਤੇ ਇਹ ਸਲਾਹ ਬਣਾਈ ਆਈ ਜਿਹੜੀ ਸੀ ਨਾ ਸ਼ਹਿਜ਼ਾਦੀ ਸ਼ਹਿਜ਼ਾਦੇ ਨਾਲ ਵਿਆਹੀ ਜਦੋਂ ਦਿਓ ਕੋਲੋਂ ਪਿੱਛਾ ਛੁੱਟ ਗਿਆ ਤੇ ਸਾਰੇ ਵਜ਼ੀਰ ਮਸ਼ੀਰ ਕਹਿਣ ਲੱਗੇ ਭਾਈ ਜਿਹੜੀ ਸ਼ਹਿਜ਼ਾਦੀ ਨਾਲ ਆਈਏ ਇਹਦਾ ਸ਼ਹਿਜ਼ਾਦੇ ਨਾਲ ਵਿਆਹ ਕਰ ਦਿੱਤਾ ਜਾਏ ਉਹਨਾਂ ਨੇ ਕਾਜ਼ੀ ਨੂੰ ਸੱਦ ਕੇ ਸ਼ਹਿਜ਼ਾਦੀ ਨੂਰ ਜਮਾਲ ਤੇ ਸ਼ਹਿਜ਼ਾਦੇ ਦਿਲ ਖੁਰਮ ਦਾ ਨਿਕਾਹ ਕਰ ਦਿੱਤਾ ਬਾਦਸ਼ਾਹ ਨੇ ਦਿਲ ਖੁਰਸ਼ੈਦ ਨੂੰ ਬੜਾ ਇਨਾਮ ਕਨਾਮ ਦਿੱਤਾ ਤੇ ਉਹਦੇ ਬਾਪ ਨੂੰ ਜਿਹੜਾ ਅੱਗੇ ਹੀ ਵਜ਼ੀਰ ਸੀ ਹੋਰ ਵੱਡਾ ਅਹੁਦਾ ਦੇ ਦਿੱਤਾ ਉਹ ਸਾਰੇ ਖੁਸ਼ ਵਸਣ ਲੱਗ ਪਏ ਮੇਰੇ ਦੋਸਤੋ ਤੇ ਬੇਲੀਓ ਇਹ ਸੀ ਦਿਲ ਖੁਰਸ਼ੈਦ ਦੀ ਦਾਸਤਾਨ ਜੇ ਤੁਹਾਨੂੰ ਪਸੰਦ ਆਈਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਪਿਆਰੇ ਪਿਆਰੇ ਕਮੈਂਟਸ ਕਰੋ ਇਹਦੇ ਨਾਲ ਹੀ ਜੀ ਐਸ ਸਟੂਡੀਓ ਦੀ ਤਰਫੋਂ ਸਾਦਿਕ ਪੱਟੀ ਲਾਲਾ ਜੀ ਤੇ ਸ਼ਾਇਰ ਨਜ਼ੀਰ ਸੁਲਤਾਨੀ ਨੂੰ ਇਜਾਜ਼ਤ ਦਿਓ ਅਸੀਂ ਫਿਰ ਕਿਸੇ ਨਵੀਂ ਦਾਸਤਾਨ ਦੇ ਨਾਲ ਦੁਬਾਰਾ ਹਾਜ਼ਰ ਹੋਵਾਂਗੇ ਉਦੋਂ ਤੱਕ ਰੱਬ ਰਾਖਾ ਰੱਬ ਰਾਖਾ ਰੱਬ ਰਾਖਾ